सतवीं पातशाही श्री गुरु हर राय साहब जी के 387वें प्रकाश पुरब को समर्पित समागम पूरे संसार भर में करवाए जा रहे हैं। इस लड़ी तहत श्री गुरु हर राय साहब जी की चरण छो प्राप्त गुरद्वारा हरिया वेला चब्बेवाल विखे मिसल शहीदा तरनादल जथेबंदी वालों नगर कीर्तन सजाए गए अते महान गुरमत समागमों का आयोजन किया गया। जथेदार संत बाबा निहाल सिंह जी जो इस वक्त सिक्खी के प्रचार के प्रसार लई विदेशों में सेवा निभा रहे हैं दे दिशा निर्देशों अते बीबी यशपाल कौर हरिया वेलां की योग अगवाई विच गुरद्वारा साहिब तो एक विशाल अलौकिक नगर कीर्तन सजाया गया। श्री गुरु ग्रंथ साहिब जी की छत्रछाया अते पंज प्यारां की अगवाई विच सजाए इस नगर कीर्तन मौके सवेर वेले श्री गुरु ग्रंथ साहिब जी के सरूप नूं संतां महापुरशां की हाजरी विच फुल्लां नाल सजी एक गड्डी विच सुशोभित किया गया। यह नगर कीर्तन गुरद्वारा हरिया वेलां तो शुरू होकर इलाके के वक् वक् पिंडां जिमें चगरां बोहण पट्टी गुरद्वारा श्री जखंडगढ़ बजरौर चब्बेवाल जटपुर महणा ते होर पिंडां तो हुंदा होया शाम वेले मुड़ गुरद्वारा श्री गुरु हर राय साहिब पातशाही सतवीं हरिया वेलां विखे आ के संपूर्ण होया। इस मौके बीबी यशपाल कौर जी हरिया वेलां वालों नगर कीर्तन में शामिल होने वाले वाहनों के चालकों नूं गुरु घर की बख्शिश सरोप भाव दे के सम्मानित किया गया। इस नगर कीर्तन में देश विदेश तो वड्डी गिणती में संगतां कारां ट्रैक्टर ट्रालियां मोटरसाइकलों ते बसां तो इलावा होर वाहनों के राही शामिल होईयां। नगर कीर्तन के रस्ते बैंड पार्टियां ते गतका पार्टियां वालों अपने जौहर दिखाए जा रहे सन। इलाके दीआं संगतां वालों वक्-वक् पड़ावां ते नगर कीर्तन का भरमा स्वागत किया गया अते नगर कीर्तन के नाल नाल चल रही संगतां लई खाण पीण दीआं वस्तां दे लंगर लगाए गए। इस मौके पंथ प्रसिद्ध ढाडी ते कवीशरी जथियां वालों संगतां नूं गुरु इतिहास सरवण कराया जा रहा सी। आनंद माणीदा बैठ तेर बार चे आनंद माणीदा सत में गुरु की जानी जान जानीदा सत में गुरु जी ही जानी जान जानीदा सुबह सुबह गुरु कर दे शहर जी ਇਸ਼ਨਾਨ ਕਿਹੜਾ ਸੋ ਪਾਣੀ ਦਾ ਹੁੰਦਾ ਇਸ਼ਨਾਨ ਕਿਹੜਾ ਸੋ ਪਾਣੀ ਦਾ ਸਤਿਮੇ ਗੁਰੂ ਜੀ ਜਾਣੀ ਜਾਣ ਜਾਣੀ ਦਾ ਸਤਿਮੇ ਗੁਰੂ ਜੀ ਹੀ ਜਾਣੀ ਜਾਣ ਜਾਣੀ ਦਾ ਹੁੰਦੀ ਜਸ ਵੇ ਸਵੇਰ ਤੇਰ ਵਾਰ ਲੱਗਦਾ ਕੀਤਾ ਜਾਂਦਾ ਪ੍ਰਕਾਸ਼ ਗੁਰੂ ਚੱਕਦਾ ਉੱਥੇ ਕੀਤਾ ਜਾਂਦਾ ਪ੍ਰਕਾਸ਼ ਗੁਰੂ ਚੱਕਦਾ ਹੁੰਦਾ ਪਾਠ ਉੱਚੀ ਸੁੱਚੀ ਹੁੰਦਾ ਪਾਠ ਉੱਚੀ ਸੁੱਚੀ ਹੁੰਦਾ ਪਾਠ ਉੱਚੀ ਸੁੱਚੀ ਕੋਰ ਪਾਣੀ ਦਾ इस तों बाद दिन ऐतवार नूं गुरद्वारा साहिब विखे महान गुरमत समागमां दा आयोजन किया गया। सवेर वेले गुरद्वारा साहिब विखे इलाके ते देश देश दीआं संगतां वल्लों रखवाए गए श्री अखंड जापां दी लड़ी दे भोग पाए गए अते सरबत ते भले लई अरदास कीती गई। बीबी यशपाल कौर जी हरियां वेलां वल्लों अखंड जापां दी सेवा कराउण वाले गुरसिख परिवारां दे परिवारक मैंबरां नूं सरूप भाव दे के सन्मानित किया गया। इस उपरंत श्री गुरु ग्रंथ साहिब जी के सरूप नूं सत्कार सहित खुले सजाए पंडाल विच सुशोभित किया गया। इस मौके हज़ारां की गिणती विच देश विदेश दीआं संगतां ने हाजरी भर के श्री गुरु ग्रंथ साहिब जी अगे मत्था टेकिया। पंथ के महान रागी ढाडी कथावाच ते कवीशरी जथा ने जुड़ी संगत नूं सतवें पातशाह श्री गुरु हर राय साहिब जी की जीवनी बारे दस्या। Oh,
ਸਰ ਸੰਤ ਬਾਬਾ ਨਿਹਾਲ ਸਿੰਘ ਜੀ ਜੋ ਇਸ ਵਕਤ ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਵਿਦੇਸ਼ਾਂ ਵਿੱਚ ਸੇਵਾ ਨਿਭਾ ਰਹੇ ਹਨ ਨੇ ਫੋਨ ਰਾਹੀਂ ਜੁੜੀ ਸੰਗਤ ਨੂੰ ਸਤਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੱਤੀਆਂ ਅਤੇ ਸਮਾਗਮਾਂ ਵਿੱਚ ਪਹੁੰਚਣ ਲਈ ਧੰਨਵਾਦ ਕੀਤਾ। ਸਮਾਗਮ ਮੌਕੇ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਵੀ ਕਰਾਇਆ ਗਿਆ, ਜਿਸ ਦੌਰਾਨ ਕਈ ਪ੍ਰਾਣੀ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਕੇ ਗੁਰੂ ਵਾਲੇ ਬਣੇ। ਬੀਬੀ ਯਸ਼ਪਾਲ ਕੌਰ ਜੀ ਹਰੀਆਂਵਾਲਾ ਨੇ ਸੰਬੋਧਨ ਕਰਦਿਆਂ ਜੁੜੀ ਸੰਗਤ ਨੂੰ ਸੱਤਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੱਤੀਆਂ। ਪਹੁੰਚੀਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਬੀਬੀ ਯਸ਼ਪਾਲ ਕੌਰ ਜੀ ਹਰੀਆਂਵਾਲਾ ਵੱਲੋਂ ਸਿਰੋਪਾਉ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਧੰਨ ਧੰਨ ਪਰਿਪੂਰਨ ਪਰਮੇਸ਼ਵਰ ਸਾਹਿਬ ਸਤਿਗੁਰੂ ਗੁਰਦੇਵ ਪਾਤਸ਼ਾਹ, ਸੁੱਕਿਆਂ ਮੁਰਝਾਇਆਂ ਨੂੰ ਹਰਿਆ ਭਰਿਆ ਕਰਨ ਵਾਲੇ 2200 ਘੋੜ ਸਵਾਰ ਦੇ ਪਾਤਸ਼ਾਹ, ਦੀਨ ਦੁਨੀ ਦੇ ਮਾਲਕ, ਮੁਕਤੀ ਕੇ ਦਾਤੇ ਸਤਿਗੁਰੂ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਪੁਰਬਾਂ ਨੂੰ ਸਮਰਪਿਤ ਗੁਰਦੁਆਰਾ ਸ਼੍ਰੀ ਹਰੀਆਂਵਾਲਾ ਸਾਹਿਬ ਪਾਤਸ਼ਾਹੀ ਸੱਤਵੀਂ ਵਿਖੇ ਵਿਸ਼ਾਲ ਗੁਰਮਤਿ ਸਮਾਗਮ ਸਜਾਏ ਗਏ। ਸਮਾਗਮ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਸੰਪੂਰਨ ਹੋਏ ਹਨ। ਸੋ ਆਪ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਜੀ ਦੇ ਪ੍ਰਕਾਸ਼ ਗੁਰਪੁਰਬਾਂ ਦੀ ਲੱਖ ਲੱਖ ਵਧਾਈ। ਸਮਾਗਮ ਦੀ ਸਮਾਪਤੀ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ। ਇਸ ਤੋਂ ਉਪਰੰਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਫੁੱਲਾਂ ਦੀ ਵਰਖਾ ਕਰਦਿਆਂ ਸਤਿਕਾਰ ਸਹਿਤ ਸੁੱਖ ਆਸਣ ਤੱਕ ਲਿਜਾਇਆ ਗਿਆ। ਪਹੁੰਚੀਆਂ ਸੰਗਤਾਂ ਵਿੱਚ ਗੁਰੂ ਜੀ ਦੇ ਲੰਗਰ ਅਤੁੱਟ ਵਰਤਾਏ ਗਏ। ਗੁਰਦੁਆਰਾ ਹਰੀਆਂਵਾਲਾ ਸਾਹਿਬ ਵਿਖੇ ਅੰਮ੍ਰਿਤ ਵੇਲੇ ਤੋਂ 13 ਪਾਠਾਂ ਦੇ ਭੋਗ ਪਏ। ਉਸ ਤੋਂ ਉਪਰੰਤ ਦੀਵਾਨ ਸਜਾਏ ਗਏ, ਜਿਸ ਵਿੱਚ ਪੰਥ ਦੇ ਮਹਾਨ ਕੀਰਤਨੀਏ, ਰਾਗੀ, ਢਾਡੀ ਜਥੇ ਮਹਾਂਪੁਰਸ਼ਾਂ ਨੇ ਆ ਕੇ ਦਰਸ਼ਨ ਦਿੱਤੇ ਅਤੇ ਬਖਸ਼ਿਸ਼ਾਂ ਬਖਸ਼ੀਆਂ। ਇਹ ਸਾਰਾ ਪ੍ਰੋਗਰਾਮ ਜਥੇਦਾਰ ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ ਦੀ ਦੇਖ ਰੇਖ ਵਿੱਚ ਹੋਇਆ। ਉਹਨਾਂ ਦੇ ਦੱਸੇ ਆਦੇਸ਼ਾਂ ਦੇ ਅਨੁਸਾਰ ਸਮੂਹ ਜਥੇਬੰਦੀ ਨੇ ਰਲ ਮਿਲ ਕੇ ਥਾਹੋਂ ਥਾਹੀਂ ਆਪਣੀਆਂ ਸੇਵਾਵਾਂ ਨੂੰ ਲੈ ਕੇ ਬਹੁਤ ਚੜ੍ਹਦੀ ਕਲਾ ਵਿੱਚ ਇਹ ਦਿਹਾੜਾ ਮਨਾਇਆ। ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੇ ਇਸ ਧਰਤੀ 'ਤੇ 2200 ਘੋੜ ਸਵਾਰ ਦੇ ਨਾਲ ਆ ਕੇ ਇਸ ਧਰਤੀ 'ਤੇ ਭਾਗ ਲਾਏ, ਇੱਥੇ ਦੀਆਂ ਸੁੱਕੀਆਂ ਬੇਲਾਂ ਨੂੰ ਹਰੀਆਂ ਕੀਤਾ, ਮੋਤੀ ਸਰੋਵਰ ਦੀ ਬਖਸ਼ਿਸ਼ ਕੀਤੀ, ਜੋ ਕਿ ਹੁਣੇ ਵੀ ਦੂਰ ਦਰੇਡਿਓਂ ਸੰਗਤਾਂ ਚੱਲ ਕੇ ਆ ਕੇ ਇਸ ਜਗ੍ਹਾ 'ਤੇ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਦੀਆਂ ਹਨ। ਸਤਿਗੁਰੂ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ ਪ੍ਰਸੰਨਤਾ ਲੈਣ ਲਈ ਉਹਨਾਂ ਦੇ ਦੱਸੇ ਮਾਰਗ 'ਤੇ ਚੱਲੋ। ਸਮੂਹ ਸਿੱਖੀ ਦੇ ਮਾਰਗ 'ਤੇ ਚੱਲ ਕੇ ਸਤਿਗੁਰੂ ਜੀ ਦੇ ਪਾਏ ਹੋਏ ਪੂਰਨਿਆਂ 'ਤੇ ਚੱਲੋ, ਸੋਹਲ ਬਣੋ, ਆਪਣੇ ਹੰਕਾਰ ਨੂੰ ਤਿਆਗੋ, ਆਪਣੀ ਦਵੈਸ਼ ਨੂੰ ਤਿਆਗ ਕੇ ਸਤਿਗੁਰੂ ਜੀ ਵਾਂਗ ਆਪਣਾ ਪਵਿੱਤਰ ਜੀਵਨ ਬਤੀਤ ਕਰਕੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।